ਜਗਦੀਪ ਕੌਰ ਪੰਜਾਬੀ ਵਿਲੇਜ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਨਾ ਇਹ ਰੈਮਡੀ ਬਣਾ ਕੇ ਤਿਆਰ ਕਰਾਂਗੇ। ਜਿਸ ਤਰ੍ਹਾਂ ਮੌਸਮ ਬਦਲਦੇ ਆ ਤਾਂ ਆਪਾਂ ਨੂੰ ਥੋੜਾ ਹਲਕਾ ਸਰੀਰ ਦਰਦ, ਬੁਖਾਰ ਜਾਂ ਮਹਿਸੂਸ ਹੋਣਾ, ਸਿਰ ਦਰਦ ਹੋਣਾ, ਸਰੀਰ ਭਾਰੀ ਭਾਰੀ ਲੱਗਣੇ ਦੀ ਸਮੱਸਿਆ ਹੋ ਰਹੀ ਆ, ਨਜ਼ਲਾ ਜ਼ੁਕਾਮ ਜਾਂ ਕੋਈ ਵੀ ਬਦਲਦੇ ਮੌਸਮ ਦੀ ਸਮੱਸਿਆ, ਤਾਂ ਆਪਾਂ ਇਹ ਰੈਮਡੀ ਇੱਕ ਵਾਰੀ ਬਣਾ ਕੇ ਪੀਵਾਂਗੇ। ਇਹਦਾ ਰਿਜ਼ਲਟ ਇਹ ਬਹੁਤ ਅੱਛਾ ਰਿਜ਼ਲਟ ਦੇਗੀ। ਇਸ ਤਰ੍ਹਾਂ ਹਮ ਦਵਾਈ ਲੈਂਦੇ ਆ ਤਾਂ ਸਾਨੂੰ ਕੁਝ ਰਿਲੈਕਸ ਹੁੰਦਾ ਹੈ, ਤਾਂ ਆਪਾਂ ਨੂੰ ਇਹ ਨਾ ਥੋੜਾ ਰੈਮਡੀ ਇਹ ਥੋੜੀ ਰਿਲੈਕਸ ਦੇਗੀ। ਲੋ ਫਿਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਆਪਾਂ ਘਰ ਦਾ ਇਲਾਜ ਕਰਾਂਗੇ ਪਹਿਲਾਂ। ਤੇ ਆਪਾਂ ਨੇ 1 ਕੱਪ ਪਾਣੀ ਪਾ ਲਿਆ। ਆਪਾਂ 2 ਕੱਪ ਬਣਾਵਾਂਗੇ। 1 ਕੱਪ ਆਪਾਂ ਪਾਣੀ ਦਾ ਪਾ ਕੇ ਰੱਖ ਲਿਆ। ਤੇ ਸੌਂਫ ਲੈ ਲਈ, ਕਾਲੀ ਮਿਰਚਾਂ ਲੈ ਲਈਆਂ, ਤੇ ਆਪਾਂ ਨੇ ਅਦਰਕ ਲਿਆ ਤੇ 1 ਅਦਰਕ ਲਵਾਂਗੇ। ਤੇ ਇਹਦੇ ਨਾਲ ਹੀ ਆਪਾਂ ਬਣਾਵਾਂਗੇ ਅੱਜ ਰੈਮਡੀ। ਤੇ ਸੌਂਫ ਲਵਾਂਗੇ। ਤਿੰਨਾਂ ਚੀਜ਼ਾਂ ਨੂੰ ਮਿਲਾ ਕੇ ਆਪਾਂ ਬਣਾਵਾਂਗੇ ਅੱਜ। ਤੇ ਆਪਣਾ ਪਾਣੀ ਥੋੜਾ ਜਿਹਾ ਉਬਲਣ ਲੱਗ ਗਿਆ, ਗਰਮ ਹੋ ਗਿਆ। ਤੇ ਆਪਾਂ ਨਾ ਇਹ ਲੈਣੀ ਦੇਖਣੀ ਵੀ ਕਿੰਨੇ ਇਹ ਹਿਸਾਬ ਨਾਲ ਹੀ ਲੈਣੀ ਚਾਹੀਦੀ ਹੈ। ਕਾਲੀ ਮਿਰਚਾਂ ਵੀ ਬਹੁਤ ਜ਼ਿਆਦਾ ਇਹ ਗਰਮ ਹੁੰਦੀਆਂ ਨੇ। ਤੇ ਆਪਾਂ 1 ਕੱਪ ਵਾਸਤੇ ਨਾ 3 ਜਾਂ 4 ਬਹੁਤ ਹੁੰਦੀਆਂ ਨੇ, ਇਸ ਤੋਂ ਜ਼ਿਆਦਾ ਨਹੀਂ ਲੈਣੀਆਂ। ਤੇ ਆਪਾਂ ਨੇ ਨਾ 7 ਕੁ ਮਿਰਚਾਂ ਲੈ ਲਈਆਂ। 7 ਮਿਰਚਾਂ ਆਪਾਂ ਚੰਗੀ ਤਰ੍ਹਾਂ ਕੁੱਟ ਲਈਆਂ ਤੇ ਪਾਣੀ ਦੇ ਵਿੱਚ ਉਬਾਲ ਲਈਆਂ। ਇਸ ਨੂੰ ਉਬਾਲ ਲਾਂਗੇ। ਗੈਸ ਥੋੜਾ ਜਿਹਾ ਤੇਜ਼ ਕਰ ਲਾਂਗੇ ਹੁਣ। ਤੇ 1 ਕੱਪ ਨਾ ਆਪਾਂ ਸੌਂਫ ਪਾ ਲਾਂਗੇ। ਸੌਂਫ ਵੀ ਨਾ ਇਹ ਬਹੁਤ ਵਧੀਆ ਹੁੰਦੀ ਆ, ਠੰਡੀ ਤਸੀਰ ਦੀ ਹੁੰਦੀ ਆ ਤੇ ਹਾਜ਼ਮੇਦਾਰ ਹੁੰਦੀ ਆ। ਜਿਸ ਤਰ੍ਹਾਂ ਆਪਣੇ ਨਾ ਸਰੀਰ ਤੇ ਇਹ ਦਵਾਈਆਂ ਖਾ ਖਾ ਕੇ ਜਾਂ ਇਹ ਰੈਮਡੀ ਪੀ ਕੁਛ ਵੀ ਜ਼ਿਆਦਾ ਤੇਜ਼ ਗਰਮ ਹੋ ਗਿਆ, ਸਿਰ ਪੇਟ ਗਰਮ ਹੋ ਗਿਆ, ਤਾਂ ਇਹ ਨਾ ਬੈਲੈਂਸ ਕਰੂਗੀ ਸੌਂਫ। ਤੇ 1 ਇੰਚ ਆਪਾਂ ਨੇ ਅਦਰਕ ਲੈ ਲਿਆ। ਜਿਸ ਤਰ੍ਹਾਂ ਜ਼ਿਆਦਾ ਕਾੜੇ ਪੀ ਪੀ ਕੇ ਆਪਣਾ ਪੇਟ ਗਰਮ ਹੋ ਜਾਂਦਾ ਨਾ, ਤਾਂ ਸੌਂਫ ਨਾ ਇਹਨੂੰ ਬੈਲੈਂਸ ਕਰੂਗੀ। ਇਸ ਦਾ ਕੋਈ ਨੁਕਸਾਨ ਨਹੀਂ ਹੋਏਗਾ। ਜਿਸ ਤਰ੍ਹਾਂ ਆਪਾਂ ਨੇ ਕਾਲੀ ਮਿਰਚ ਪਾਈ, ਅਦਰਕ ਪਾਇਆ, ਤਾਂ ਇਹ ਨਾ ਬੈਲੈਂਸ ਰੱਖੂਗੀ। ਅਦਰਕ ਪਾ ਲਿਆ ਆਪਾਂ ਨੇ। ਤੇ ਹੁਣ ਇਹਨੂੰ ਨਾ ਆਪਾਂ ਤੇਜ਼ ਕਰਕੇ ਉਬਾਲ ਲਾਂਗੇ। ਜਦੋਂ ਤਿੰਨੇ ਚੀਜ਼ਾਂ ਜਿਸ ਤਰ੍ਹਾਂ ਸੌਂਫ, ਅਦਰਕ ਤੇ ਕਾਲੀ ਮਿਰਚ ਬਣਦੀਆਂ ਨਾ, ਪੱਕਦੀਆਂ ਚੰਗੀ ਤਰ੍ਹਾਂ, ਤਾਂ ਇਹਨੇ ਇੱਕ ਦਵਾਈ ਬਣ ਜਾਂਦੀ ਆ। ਬਸ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਇਸ ਕਾਰਨ ਸਾਰੇ ਫਲੇਵਰ ਆ ਜਾਣਗੇ ਪਾਣੀ ਦੇ ਵਿੱਚ। ਤੇ ਆਪਾਂ ਇਹਨੂੰ ਪਹਿਲਾਂ ਤਾਂ ਥੋੜਾ ਤੇਜ਼ ਕਰਕੇ ਫਿਰ ਚੰਗੀ ਤਰ੍ਹਾਂ ਪਕਾ ਲਾਂਗੇ। ਫਿਰ ਥੋੜੀ ਜਿਹੀ ਗੈਸ ਨਾ ਘੱਟ ਕਰ ਦੇਣੀ ਆ। ਗੈਸ ਘੱਟ ਕਰਕੇ ਪਕਾਵਾਂਗੇ ਇਹਨੂੰ, ਤਾਂ ਕਿ ਇਹਦੇ ਸਾਰੀ ਚੀਜ਼ ਦੇ ਫਲੇਵਰ ਆ ਜਾਣ ਆਪਣੇ ਪਾਣੀ ਦੇ ਵਿੱਚ। ਇਹ ਆਪਣੇ ਸਰੀਰ ਵਾਸਤੇ ਨਾ ਬਹੁਤ ਫਾਇਦਾ ਕਰੂਗੀ। ਚੰਗੀ ਤਰ੍ਹਾਂ ਨਾ ਸਾਰੇ ਚੰਗੀ ਤਰ੍ਹਾਂ ਉਬਾਲ ਹੋ ਗਈਆਂ। ਕਦੇ ਆਪਾਂ ਇਹਨੂੰ ਗੈਸ ਨੂੰ ਤੇਜ਼ ਕਰਕੇ ਉਬਾਲਣਾ, ਕਦੇ ਘੱਟ ਕਰਕੇ। ਇਸ ਤਰ੍ਹਾਂ ਨਾ ਚੰਗੀ ਤਰ੍ਹਾਂ ਇਹਦਾ ਅਰੋਮਾ ਆ ਜਾਵੇ ਪਾਣੀ ਦੇ ਵਿੱਚ, ਤਾਂ ਹੀ ਇਹ ਦਵਾਈ ਦਾ ਕੰਮ ਕਰੂਗੀ। ਹੁਣ ਆਪਾਂ ਗੈਸ ਤੇਜ਼ ਕਰ ਲਿਆ, ਘੱਟ ਕਰ ਲਿਆ ਗੈਸ। ਹੁਣ ਇਹਨੂੰ ਢੱਕ ਦਾਂਗੇ ਥੋੜੀ ਦੇਰ ਵਾਸਤੇ, 2 ਮਿੰਟ ਵਾਸਤੇ ਢੱਕ ਕੇ ਰੱਖ ਦਾਂਗੇ। ਲੋ ਜੀ, ਹੁਣ ਇਹਦਾ ਨਾ ਕਲਰ ਬਹੁਤ ਸੋਹਣਾ ਆ ਗਿਆ। ਚੰਗੀ ਤਰ੍ਹਾਂ ਸਾਰੀ ਸੌਂਫ ਵਗੈਰਾ ਚੰਗੀ ਤਰ੍ਹਾਂ ਨਾ ਸਾਰਾ ਅਸਰ ਆ ਗਿਆ ਇਹਦੇ ਵਿੱਚ। ਬਹੁਤ ਸੋਹਣਾ ਕਲਰ ਆਇਆ ਇਹਦਾ। ਸੌਂਫ ਵਗੈਰਾ ਸਾਰਾ ਅਸਰ ਨਾ ਪਾਣੀ ਦੇ ਵਿੱਚ ਆ ਗਿਆ ਇਹਦਾ। ਤੇ ਹੁਣ ਆਪਾਂ 1 ਕੱਪ ਨਾ ਦੁੱਧ ਦਾ ਪਾ ਦਾਂਗੇ। ਦੁੱਧ ਨਾ ਆਪਾਂ ਨੇ ਜ਼ਿਆਦਾ ਠੰਡਾ ਨਹੀਂ ਪਾਉਣਾ ਇਹਦੇ ਵਿੱਚ,
ਫਰਿੱਜ ਤੋਂ ਪਹਿਲਾਂ ਹੀ 3-4 ਘੰਟੇ ਪਹਿਲਾਂ ਹੀ ਫਰਿੱਜ ਚੋਂ ਬਾਹਰ ਕੱਢ ਕੇ ਰੱਖਣਾ, ਤਾਂ ਇਹਦਾ ਨਾ ਟੇਸਟ ਬਹੁਤ ਵਧੀਆ ਆਊਗਾ। ਆਪਾਂ ਨੂੰ ਲੱਗਣਾ ਹੀ ਨਹੀਂ ਵੀ ਆਪਾਂ ਕੋਈ ਇਹ ਦਵਾਈ ਦੇ ਤੌਰ ਤੇ ਕੋਈ ਚੀਜ਼ ਪੀ ਰਹੇ ਹਾਂ। ਟੇਸਟ ਵੀ ਬਹੁਤ ਅੱਛਾ ਹੋਊਗਾ ਇਹਦਾ। ਤੇ ਆਪਨੇ ਦੇ ਵਿੱਚ ਮਿੱਠਾ ਵੀ ਪਾ ਸਕਦੇ ਹੋ, ਕੁਝ ਵੀ, ਸ਼ੱਕਰ ਜਾਂ ਖੰਡ, ਪਰ ਮੈਂ ਤਾਂ ਖੰਡ ਪਾਉਂਦੀ ਨਹੀਂ ਨਾ, ਆਪ ਪਾ ਸਕਦੇ ਹੋ। ਤੇ ਆਪਾਂ ਲਵਾਂਗੇ ਹਲਦੀ, ਕੱਚੀ ਹਲਦੀ। ਇਹ ਅੱਜ ਕੱਲ੍ਹ ਬਹੁਤ ਆ ਰਹੀ ਹੈ ਬਾਜ਼ਾਰ 'ਚ। ਤੇ ਆਪਾਂ ਨਾ ਇਹ ਥੋੜ੍ਹੀ ਜਿਹੀ ਪਾ ਲਾਂਗੇ ਕੱਦੂਕਸ ਕਰਕੇ, ਜ਼ਿਆਦਾ ਨਹੀਂ ਪਾਉਣੀ ਹੈਗੀ, ਬਸ ਸਿਰਫ ਗੋਲਡਨ ਜਿਹਾ ਕਲਰ ਹੋ ਜੇ ਦੁੱਧ ਦਾ ਆਪਣੇ ਦਾ। ਇਹ ਵੀ ਆਪਣੇ ਸਰੀਰ ਵਾਸਤੇ ਬਹੁਤ ਫਾਇਦੇਮੰਦ ਹੁੰਦੀ ਹੈ ਸਰਦੀਆਂ 'ਚ। ਬਸ ਇਹਨੂੰ ਰਲਾ ਲਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਆਪਾਂ ਇਹਨੂੰ 2-3 ਉਬਾਲੀਆਂ ਦਵਾ ਲਾਂਗੇ, ਤਾਂ ਕਿ ਦੁੱਧ ਦੇ ਵਿੱਚ ਵੀ ਸਾਰੀ ਚੀਜ਼ਾਂ ਦਾ ਅਸਰ ਆ ਜਾਵੇ। ਤੇ ਨਾ ਆਪਣੇ ਸਰੀਰ ਨੂੰ ਜ਼ਿਆਦਾ ਗਰਮੀ ਨਹੀਂ ਕਰੂਗਾ ਤੇ ਬੈਲੈਂਸ ਰੱਖੂਗਾ ਬਣਾ ਕੇ, ਤੇ ਆਪਣੇ ਸਰੀਰ ਨੂੰ ਫਾਇਦਾ ਵੀ ਕਰੂਗਾ, ਕਿਉਂਕਿ ਆਪਾਂ ਇਹਦੇ ਵਿੱਚ ਥੋੜੀ ਜਿਹੀ ਸੌਂਫ ਵੀ ਪਾਈ ਹੈ ਨਾ, ਤਾਂ ਇਹ ਪੇਟ ਗਰਮ ਨਹੀਂ ਕਰੂਗਾ ਜ਼ਿਆਦਾ। ਲਓ ਜੀ, ਆਪਾਂ 2-3 ਉਬਾਲੀਆਂ ਦਵਾ ਲਈਆਂ। ਪਰ ਇਹਦਾ ਨਾ ਲੈਣ ਦਾ ਵੀ ਤਰੀਕਾ ਹੈ ਨਾ, ਰਾਤ ਨੂੰ ਹੀ, ਜਿਸ ਤਰ੍ਹਾਂ ਰਾਤ ਨੂੰ ਆਪਾਂ ਰਜਾਈ ਕੰਬਲ 'ਚ ਬੈਠਦੇ ਹਾਂ ਤਾਂ ਉਸ ਟਾਈਮ ਹੀ ਇਹ ਪੀਣਾ ਹੈ। ਬਸ ਉਸ ਟਾਈਮ ਪੀ ਕੇ ਆਪਣਾ ਰਜਾਈ ਜਾਂ ਕੰਬਲ ਦੇ ਵਿੱਚ ਵੜ ਜਾਣਾ ਹੈ, ਤੇ ਬਾਹਰ ਹਵਾ 'ਚ ਨਹੀਂ ਨਿਕਲਣਾ। ਤੇ ਕੁਝ ਖਾਣਾ ਨਹੀਂ 1 ਘੰਟੇ ਤੱਕ। 1 ਘੰਟੇ ਤੱਕ ਕੁਝ ਨਹੀਂ ਖਾਣਾ, ਨਾ ਹਵਾ 'ਚ ਨਿਕਲਣਾ। ਥੋੜਾ ਜਿਹਾ ਇਹਦੇ ਨਾਲ ਨਾ ਪਸੀਨਾ ਆ ਜਾਊਗਾ ਸਰੀਰ ਨੂੰ। ਤੇ ਨਾ ਹੁਣ ਆਪਣਾ ਬਣ ਕੇ ਤਿਆਰ ਹੋ ਗਿਆ ਦੁੱਧ। ਬਹੁਤ ਅੱਛੀ ਰੈਮਡੀ ਬਣ ਕੇ ਤਿਆਰ ਹੁੰਦੀ ਹੈ ਇਹ। ਪਹਿਲਾਂ ਤਾਂ ਇਹਨੂੰ ਦਵਾਈ ਹੀ ਬੋਲਦੇ ਹੁੰਦੇ ਸੀਗੇ, ਜਿਸ ਤਰ੍ਹਾਂ ਆਪਣੇ ਬੜੇ ਬਜ਼ੁਰਗ ਦਵਾਈ ਨਹੀਂ ਲੈਂਦੇ ਹੁੰਦੇ ਤੇ ਜ਼ਿਆਦਾਤਰ ਪਹਿਲਾਂ ਇਹੀ ਆਪਣੇ ਘਰ ਦੇ ਘਰੇਲੂ ਹੀ ਨੁਕਤੇ ਕਰਦੇ ਹੁੰਦੇ ਸੀਗੇ। ਲੋ ਜੀ, ਹੁਣ ਆਪਣਾ ਇਹ ਬਣ ਗਈ। ਆਪਾਂ ਇਹਨੂੰ ਕੱਪ ਦੇ ਵਿੱਚ ਕੱਢ ਲਾਂਗੇ। ਥੋੜਾ ਕੋਸਾ ਹੀ ਪੀਵਾਂਗੇ, ਜ਼ਿਆਦਾ ਠੰਡਾ ਕਰਕੇ ਨਹੀਂ ਪੀਣਾ ਹੈਗਾ ਇਹ। ਜਿਸ ਤਰ੍ਹਾਂ ਆਪਾਂ ਚਾਹ ਪੀਂਦੇ ਹਾਂ ਨਾ, ਇਸ ਤਰ੍ਹਾਂ ਹੀ ਪੀਵਾਂਗੇ ਆਪਾਂ, ਜ਼ਿਆਦਾ ਠੰਡਾ ਨਹੀਂ ਕਰਾਂਗੇ ਇਸਨੂੰ। ਲਓ ਜੀ, ਹੁਣ ਆਪਾਂ ਨੇ ਇਹਨੂੰ 2 ਕੱਪਾਂ 'ਚ ਪਾ ਲਾਂਗੇ, ਕਿਉਂਕਿ ਇਹ ਸਟੀਲ ਦੇ ਕੱਪ 'ਚ ਗਰਮ ਪੀ ਨਹੀਂ ਹੋਣੀ ਹੈਗੀ। ਆਪਾਂ ਇਹਨੂੰ ਕੰਚ ਦੇ ਕੱਪ 'ਚ ਪਾਵਾਂਗੇ। ਲਓ ਜੀ, ਆਪ ਵੀ ਬਣਾਇਓ ਜੀ। ਇਹ ਬਹੁਤ ਜ਼ਰੂਰ ਫਾਇਦਾ ਕਰੂਗੀ ਆਪਣੇ ਸਰੀਰ ਨੂੰ, ਜੇ ਆਪਾਂ ਇਹਨੂੰ ਸਹੀ ਤਰੀਕੇ ਨਾਲ ਲਵਾਂਗੇ। ਲਓ ਜੀ, ਇਹ ਬਣ ਕੇ ਤਿਆਰ ਆ ਜੀ ਰੈਮਡੀ ਆਪਣੀ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਜੀ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ, ਲਾਈਕ ਕਰਿਓ।